ਪਿਛਲੇ ਦਿਨੀ ਭਾਰਤ ਵਿਕਾਸ ਪਰਿਸ਼ਦ ਦੀ ਟੈਗੋਰ ਸ਼ਾਖਾ ਦੀ ਐਕਸ ਪ੍ਰੈਜ਼ੀਡੈਂਟ ਸ਼੍ਰੀਮਤੀ ਵਿਜੇ ਲਕਸ਼ਮੀ ਕਪੂਰ ਹੁਣਾ ਵੱਲੋਂ ਆਪਣੇ ਪਤੀ ਸ਼੍ਰੀ ਜਗਦੀਸ਼ ਚੰਦਰ ਕਪੂਰ ਹੁਣਾ ਦੀ ਯਾਦ ਵਿੱਚ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਇੱਕ ਅੰਗਦਾਨ ਕੈਂਪ ਦਾ ਆਯੋਜਨ ਟੈਗੋਰ ਸ਼ਾਖਾ ਲੁਧਿਆਣਾ ਵਿਖੇ ਕੀਤਾ ਗਿਆ, ਜਿਸ ਵਿੱਚ ਉਹਨਾਂ ਦੇ ਪਰਿਵਾਰ ਜਿਨ੍ਹਾਂ ਵਿੱਚ ਸ਼੍ਰੀ ਅਸ਼ਨੀ ਕਪੂਰ, ਮੰਜੂ ਕਪੂਰ, ਮਨਮੋਹਨ ਕਪੂਰ, ਮਧੂ ਕਪੂਰ, ਰੋਹਨੀ ਕਪੂਰ ਅਤੇ ਸ਼੍ਰੀਮਤੀ ਵਿਨੋਦ ਰਵੀ ਖੋਸਲਾ ਵੱਲੋਂ 27 ਲੋਕਾਂ ਨੂੰ 44 ਅੰਗਦਾਨ, ਇੱਕ ਹੇਅਰਿੰਗ ਏਡ ਅਤੇ 3 ਟ੍ਰਾਈਸਾਈਕਲ ਦਿੱਤੀਆਂ ਗਈਆਂ। ਇਸ ਸਮਾਗਮ ਵਿੱਚ ਸਭ ਤੋਂ ਪਹਿਲਾਂ ਟੈਗੋਰ ਸ਼ਾਖਾ ਵੱਲੋਂ ਨਵੇਂ ਵਰੇ 2074 ਦੇ ਆਗਮਨ ਵਿੱਚ ਇੱਕ ਪਵਿੱਤਰ ਹਵਨ ਡਾਕਟਰ ਸੁਮਨ ਸ਼ਾਰਦਾ ਦੀ ਦੇਖ ਰੇਖ ਹੇਠ ਕਰਵਾਇਆ ਗਿਆ। ਪ੍ਰਾਂਤ ਵਾਈਸ ਪ੍ਰੈਜ਼ੀਡੈਂਟ ਭਾਰਤ ਵਿਕਾਸ ਪਰਿਸ਼ਦ ਟੈਗੋਰ ਸ਼ਾਖਾ ਸਦੱਸਿਆ ਤੋਂ ਮੈਂ ਇਹ ਅੱਜ ਕਾ ਕਾਰਜਕ੍ਰਮ ਜੋ ਹੈ ਇਹ ਹਮਾਰਾ ਨਵ ਸੰਵਤਸਰ ਕੇ ਉੱਪਰ ਕਿ ਹਿੰਦੂ ਸੰਸਕ੍ਰਿਤੀ ਮੇਂ ਨਵ ਸੰਮਤ ਹਮਾਰਾ 2074 ਚਲਾ ਕਿ ਸਭ ਕੇ ਲਈ ਖੁਸ਼ਹਾਲ ਹੋ, ਮੰਗਲਮਈ ਹੋ, ਔਰ ਉਸਕੇ ਬਾਅਦ ਹਮਨੇ ਹਮਾਰਾ ਜੋ ਦਾਇਤਵ ਗ੍ਰਹਿਣ ਸਮਾਰੋਹ ਹੈ, ਜੋ ਹਮਾਰੀ ਸ਼ਾਖਾ ਕੇ ਇਲੈਕਸ਼ਨ ਹੋਏ ਥੇ उनको आज दायित्व ग्रहण समारोह दायित्व ग्रहण कराया जाएगा कि क्या क्या ड्यूटीज हैं उनकी, पूरा वर्ष हम कैसे करेंगे, क्या क्या काम करेंगे। उसके बाद विकलांग सहायता कैंप, जो हमारे श्री पहले हमारे जो ट्रस्टी भी हैं इस ट्रस्ट के और श्री जेसी कपूर जी जिनका निधन हो गया था जनवरी में, तो उनके याद में विकलांग सहायता कैंप लगाया जा रहा है और जो नीडी लोग हैं विकलांग सहायता के लिए हम उनको लिम्स देने जा रहे हैं, चाहे किसी को ट्राइसिकल, व्हीलचेयर, लिम्स, ताकि वो अपना जो अपना काम आसानी से कर सके। और उनके लिए हम इस में बाद में लंगर लगाया जाएगा और हमारी जो बहनें हमारी महिला शाखा है टैगोर शाखा और हर वर्ष लगाती है कैंप लगाती है, तो उनकी याद में जो है हम यही चाहते हैं कि सभी ये वर्ष भी मंगलमय हो और हमारा जो इसी वर्ष हम सेवा का कार्य करना चाहते थे और इसी वजह से हमने विकलांग सहायता कैंप लगाया यहाँ पे। बहुत बहुत धन्यवाद। आज इस भारत विकास परिषद टैगोर शाखा से पिछले 16-17 साल से जुड़ी हुई हैं मेरे पति स्वर्गीय श्री जगदीश चंद्र कपूर जी भी इस संस्था इस के साथ बहुत ही उनको ये माननीय थी और इसके लिए वो बहुत कुछ करना चाहते थे इसके थ्रू, स्पेशली 8 to needy स्टूडेंट्स के लिए जो प्रतिभाशाली बच्चे हैं पर फाइनेंशियली वीक होने के कारण आगे नहीं पढ़ सकते, उनके लिए उन्होंने अनेक स्कॉलरशिप्स को अरेंज किया था। आज उन्हीं की याद में कल उनका जन्मदिन भी है, उसके पूर्व एक दिन पहले हम आज फ्री कैंप हमारा परिवार लगा रहा है जिससे कि लोग स्वावलंबी हों और अपने जीवन का भार स्वयं उठा सके, यही उनकी हमेशा उद्देश्य रहता था और यही आज हम करके उनको भी शांति प्रदान की प्रार्थना। उपरांत अंगदान कैंप का संचालन किया गया। इस समुचे प्रोग्राम का संचालन श्रीमती भुवनेश गोयल जी वालों बहुत ही सुंदर तरीके नाल किया गया। श्री जगदीश चंद्र कपूर एक बहुत ही उच्चे विचारां वाले, सहनशील बिरती वाले अते दानी सन, हर समय दिल खोल के दान करना आप जी का सुभा सी। इत्थे एक गल खास जिक्रयोग है कि श्री जगदीश चंद्र कपूर जी इस संस्था दे ऑनररी मेंबर भी सन। आप जी ने अपने बच्चों नूं भी अपने ही अपनाए मार्ग ते चलन दी सिख्या दित्ती। अज आप जी दे बच्चे आप जी दीआं दरसाईआं लीहां ते चल रहे हन अते हर समय दिल खोल के दान करदे हन। श्री जगदीश चंद्र कपूर हुणां दी प्रेरणा सदका अज आप जी दी बेटी श्रीमती विनोद रवि खोसला
ਤੇ ਉਹਨਾਂ ਦੇ ਪਰਿਵਾਰ ਦੇ 7 ਹੋਰ ਮੈਂਬਰ ਇਸ ਸੰਸਥਾ ਦੇ ਆਨਰਰੀ ਮੈਂਬਰ ਹਨ। ਆਪ ਜੀ ਦੀ ਪਤਨੀ ਸ਼੍ਰੀਮਤੀ ਵਿਜੇ ਲਕਸ਼ਮੀ ਕਪੂਰ ਅਤੇ ਬੇਟੀ ਰੋਹਨੀ ਕਪੂਰ ਵੀ ਇਸ ਸੰਸਥਾ ਦੇ ਆਨਰਰੀ ਮੈਂਬਰ ਹਨ। ਭਾਵ ਕਿ ਆਪ ਜੀ ਦੇ ਪਰਿਵਾਰ ਦੇ ਕੁੱਲ 10 ਮੈਂਬਰ ਇਸ ਸੰਸਥਾ ਦੇ ਆਨਰਰੀ ਮੈਂਬਰ ਹਨ। ਇੰਨਾ ਹੀ ਨਹੀਂ, ਹੋਰ ਵੀ ਅਲੱਗ ਅਲੱਗ ਖੇਤਰਾਂ ਵਿੱਚ ਆਪ ਜੀ ਦਾ ਪਰਿਵਾਰ ਆਪ ਜੀ ਦੀ ਪ੍ਰੇਰਣਾ ਸਦਕਾ ਸਮਾਜ ਨੂੰ ਅੱਗੇ ਲਿਜਾਣ ਵਿੱਚ ਅਗਾਂਹ ਵਧੂ ਭੂਮਿਕਾ ਨਿਭਾ ਰਿਹਾ ਹੈ। ਇਸ ਮੌਕੇ ਤੇ ਭਾਰਤ ਵਿਕਾਸ ਪਰਿਸ਼ਦ ਦੀ ਟੈਗੋਰ ਸ਼ਾਖਾ ਦੇ ਹੋਰ ਅਹੁਦੇਦਾਰ ਜਿਨ੍ਹਾਂ ਵਿੱਚ ਸ਼੍ਰੀ ਨਰਿੰਦਰ ਮਿੱਤਲ, ਸ਼੍ਰੀਮਤੀ ਨੀਲਮ ਗੁਪਤਾ, ਸ਼੍ਰੀ ਮੜੀਆ ਸਾਹਿਬ ਤੋਂ ਇਲਾਵਾ ਹੋਰ ਵੀ ਵੱਡੀ ਗਿਣਤੀ ਵਿੱਚ ਗਣਮਾਣੀਆਂ ਸ਼ਖਸੀਅਤਾਂ ਹਾਜ਼ਰ ਸਨ। ਅੰਤ ਵਿੱਚ ਆਏ ਹੋਏ ਸਾਰੇ ਮਰੀਜ਼ਾਂ ਨੂੰ ਅਤੇ ਉਹਨਾਂ ਦੇ ਗਾਰਡੀਅਨਸ ਨੂੰ ਪ੍ਰੀਤੀ ਭੋਜਨ ਵੀ ਕਰਵਾਇਆ ਗਿਆ। ਤੂੰ ਪੜ੍ਹਨਾ ਹਮੇਸ਼ਾ ਆਗੇ ਬੜਨਾ, ਸੱਚ ਕਦਾ ਮਨ ਨਾ ਛੂਟੇ, ਚਾਹੇ ਦੁਨੀਆ ਰੂਠੇ, ਕਾਮ ਤੂੰ ਅੱਛੇ ਕਰਨਾ, ਸਿਰਫ ਅੱਲਾ ਸੇ ਡਰਨਾ, ਸਭੀ ਕੋ ਗਲੇ ਲਗਾਨਾ, ਮੁਹੱਬਤ ਮੇ ਲੁੱਟ ਜਾਣਾ, ਮੁਹੱਬਤ ਵੋ ਖਜ਼ਾਨਾ ਹੈ, ਕਭੀ ਜੋ ਗਮ ਨਹੀਂ ਹੋਤਾ ਹੈ, ਜਿਸਕੇ ਪਾਸ ਯੇ ਦੌਲਤ ਉਸੇ ਕੁਛ ਗਮ ਨਹੀਂ ਹੋਤਾ, ਜਿਸਕੇ ਪਾਸ ਯੇ ਦੌਲਤ ਉਸੇ ਕੁਛ ਗਮ ਨਹੀਂ ਹੋਤਾ, ਮੇਰਾ ਤੇਰਾ ਕਰਕੇ ਜੋ ਮਰਤੇ ਗੋਰ ਕਾਲੇ ਮੇ ਭੇਦ ਕਰਤੇ, ਉਨਕੋ ਯੇ ਸਮਝਾਨਾ ਸਭ ਲੋਗ ਹੈ ਬਰਾਬਰ, ਇਤਨਾ ਨਾ ਭੂਲ ਜਾਨਾ, ਹੈ ਕਾਮ ਆਦਮੀ ਕਾ ਹੈ ਕਾਮ ਆਦਮੀ ਕਾ ਔਰੋਂ ਕੇ ਕਾਮ ਆਨਾ, ਜੀਨਾ ਤੋ ਹੈ ਉਸੀ ਕਾ ਜਿਸਨੇ ਯੇ ਰਾਜ ਜਾਨਾ, ਜੀਨਾ ਤੋ ਹੈ ਉਸੀ ਕਾ ਜਿਸਨੇ ਯੇ ਰਾਜ ਜਾਨਾ, ਜੀਨਾ ਤੋ ਹੈ ਉਸੀ ਕਾ ਜਿਸਨੇ ਯੇ ਰਾਜ ਜਾਨਾ। ਮੇਰਾ ਬਹੁਤ ਬਹੁਤ ਸਹਿਯੋਗ ਕੀਆ, ਸੁੱਚਾ ਮਨ ਸੇ ਆਪਣੀ ਪੂਰੀ ਸ਼ਰਧਾ ਕੇ ਸਾਥ ਉਸਕੇ ਲਿਏ ਆਭਾਰ ਤੇ ਕਦਰ ਕਰਨਾ ਤੋ ਔਪਚਾਰਿਕਤਾ ਹੈ। ਮੈਂ ਆਜ ਆਪ ਸਬਕੇ ਸਾਹਮਣੇ ਉਨ ਤੀਨੋਂ ਕੋ ਯਹਾਂ ਲਾਣਾ ਚਾਹਤੀ ਹੂੰ, ਜਿਸਸੇ ਕਿ ਕਪੂਰ ਸਾਹਿਬ ਸ਼ਾਇਦ ਅਭੀ ਵੋ ਕਾਮ ਕਰਤੇ ਥੇ ਤੋ ਇਤਨੀ ਸ਼ਰਧਾ ਸੇ ਕਰਤੇ ਥੇ ਔਰ ਵੋ ਉਨਹੇ ਆਪਣਾ ਭਰਪੂਰ ਆਸ਼ੀਰਵਾਦ ਦੇਤੇ, ਪਰ ਵੋ ਵੀ ਹਮੇਸ਼ਾ ਲਲਚਾਏ ਰਹਿਤੇ ਥੇ ਕਿ ਹਮੇ ਆਸ਼ੀਰਵਾਦ ਦੇ। ਤੋ ਆਜ ਕੇ ਦਿਨ ਮੇਰਾ ਯੇ ਖਾਸ ਮਾਨਨਾ ਥਾ ਕਿ ਆਜ ਬੁੱਧ ਹਮ ਹੀ ਕੋ ਇਨ ਬੱਚੋਂ ਕੋ ਵੀ ਆਸ਼ੀਰਵਾਦ ਦੇ, ਜਿਨ੍ਹੋਂ ਕਈ ਸਾਲੋਂ ਸੇ ਉਨਕੀ ਸੇਵਾ ਕਰ ਰਹੇ ਹੂੰ, ਉਸਨੇ ਹਮਾਰੇ ਘਰ ਪਰ ਵੀ ਰਹੀ ਹੈ ਸ਼ੀਲਾ, ਮੈਂ ਉਸਸੇ ਕਹੂੰਗੀ ਕਿ ਆਏ ਯਹਾਂ ਪਰ। ਬਾਕੀ ਜਿਤਨੀ ਵੀ ਸ਼ਾਖਾ ਹੈ ਉਨਮੇ ਸਭੀ ਪੁਰਸ਼ ਮਿਲਜੁਲ
बात होती रहती है कि इनको बहुत सारी दिक्कतें आती हैं, फिर भी इतनी मुश्किलों के बावजूद भी ये शाखा हमेशा नंबर 1।